ਸਤਿਕਾਰ ਯੋਗ ਸ਼ਖਸੀਅਤ ਸਰਦਾਰ ਰਾਮ ਲਾਲ ਸਿੰਘ ਖਰੋੜ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਇਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਰੱਖੇ ਗਏ ਪਾਠ ਦੇ ਭੋਗ ਗੁਰਦੁਆਰਾ ਸਾਹਿਬ ਪਿੰਡ ਸਿਉ ਤਹਿਸੀਲ ਪਟਿਆਲਾ ਵਿਖੇ ਪਾਏ। ਸਰਦਾਰ ਰਾਮ ਲਾਲ ਸਿੰਘ ਜੀ ਆਪਣੇ ਪਿੱਛੇ ਆਪਣੇ ਪਰਿਵਾਰ ਵਿੱਚ ਸਰਦਾਰਨੀ ਅਮਰਜੀਤ ਕੌਰ ਪਤਨੀ, ਸਰਦਾਰ ਕੁਲਦੀਪ ਸਿੰਘ, ਪ੍ਰੀਤ ਕੌਰ ਨੂੰ ਪੁੱਤਰ, ਸੁਖਵਿੰਦਰ ਸਿੰਘ ਬਾਲੀ, ਕਮਲਜੀਤ ਕੌਰ ਨੂੰ ਪੁੱਤਰ, ਹਰਜਿੰਦਰ ਕੌਰ, ਰਜਿੰਦਰ ਸਿੰਘ ਧੀ ਜਵਾਈ, ਜਰਨੈਲ ਕੌਰ, ਹਰਦਿਆਲ ਸਿੰਘ ਭੈਣ ਭਣੋਈਆ, ਕਰਨੈਲ ਕੌਰ, ਹਰਬੰਸ ਸਿੰਘ ਭੈਣ ਭਣੋਈਆ, ਬਲਜੀਤ ਕੌਰ, ਮੇਜਰ ਸਿੰਘ ਭੈਣ ਭਣੋਈਆ, ਪਰਮਜੀਤ ਕੌਰ, ਹਰਜਿੰਦਰ ਸਿੰਘ ਭੈਣ ਭਣੋਈਆ, ਉਦੇ ਮਨ ਸ਼ੇਰ ਸਿੰਘ, ਉਦੇ ਵੀਰ ਸਿੰਘ ਪੋਤਰੇ, ਗੁਰਬਾਜ ਸਿੰਘ ਦੋਤਾ, ਸਰਨਜਿੰਦਰ ਕੌਰ ਦੋਤੀ ਅਤੇ ਸਮੂਹ ਖਰੋੜ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ। ਇਹਨਾਂ ਦੇ ਪਰਿਵਾਰ ਵੱਲੋਂ ਦੁੱਖ ਵਿੱਚ ਇਕੱਤਰ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਵੱਡੀ ਉਮਰ ਨੌਜਵਾਨ ਹੋ ਗਿਆ
एक उहदा हुक्म है क्योंकि जिहड़ा किसान है वह समर्थ हुंदा है अपनी खेती नूं जद मर्जी कट सकता है। जैसे किसान बोवे किसानी कच्ची पाकी बड पुराने कच्ची वडे पक्की वडे वह मालिक है खेती का। इस तरह अकाल पुरख वाहिगुरू जीवन का सृष्टि का मालिक है। भावें बचपन च लै जाए भावें जवानी च लै जाए भावें गुरु प्यारे बिरध अवस्था में लै जाए जान जान विच फर्क है। जो गुरमुख प्यारे संसार विच नाम जप के जाते ने बंदगी करके जाते ने अकाल पुरख की रजा विच जीवन बिता के जाते ने उन्होंने जीवन तो लोग प्रेरणा लेंदे ने। लोग गल्लां करदे ने वी फलां इंसान संसार चों गया है वी बहुत वधिया इंसान संसार चों गया है सानू उहदे जीवन के चंगे गुण ग्रहण करके सानू प्रेरणा लेनी चाहीदी है। आवण जाण इक खेल बनाया आना जाना अकाल पुरख की कुदरत है उहदा खेल है। आज्ञाकारी कीनी माया अकाल पुरख वाहिगुरू की हुक्म है माया है उस दे भाणे अंदर जाए बिन पुछे आही लै जाए बिन पुछे आही लै जाए बिन पुछे आही लै ਜੀਵੇ ਸਦਾ ਸਦਾ
ਅਸੀਂ ਜਾਣੀਆਂ ਹੈ ਉੱਥੇ ਇੱਕੋ ਨਾਮ ਰੱਖਣਾ। ਜੇ ਪਿਛੜਿਆਂ ਦੀ ਗੱਲ ਕਰੀਏ ਭਗਤ ਜੀ ਦਾ ਵਚਨ ਹੈ ਪਿਆਰਿਆ, ਇਹ ਸੰਸਾਰ ਦੇ ਵਿੱਚ ਤੇਰੇ ਤੋਂ ਪਹਿਲਾਂ ਦੁਨੀਆਂ ਤੁਰ ਗਈ, ਦੁਨੀਆਂ ਤੁਰ ਰਹੀ ਹੈ, ਆਪਣੀ ਵਾਰੀ ਤੇ ਸਭ ਨੇ ਚਲੇ ਜਾਣਾ ਹੈ। ਇੱਕ ਦਿਨ ਤੇਰੇ ਤੇ ਵੀ ਆਹ ਭਾਣਾ ਵਰਤਣਾ ਹੈ ਜੋ ਭਾਣਾ ਤੇਰੇ ਗਵਾਂਢੀ ਤੇ ਵਰਤਿਆ, ਪਰ ਉਸੀ ਕੇ ਜੋ ਹੁਆ ਤੂੰ ਆਪਣੇ ਦੀ ਜਾਨ, ਜਿਹੜਾ ਭਾਣਾ ਤੇਰੇ ਨਾਲ ਦੇ ਗਵਾਂਢੀ ਤੇ ਵਰਤ ਗਿਆ ਮੌਤ ਦਾ, ਉਹ ਤੇਰੇ ਤੇ ਵੀ ਵਰਤਣਾ ਹੈ। ਇਸ ਕਰਕੇ ਸਵਾਸਾ ਰੂਪੀ ਪੂੰਜੀ ਜੋ ਗਿਣੀ ਦਿੱਤੀ ਹੈ ਇਸ ਨੂੰ ਸੰਭਾਲ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀਵਨ ਜਾਂਚ ਬਖਸ਼ੀ ਹੈ। ਸਤਿਗੁਰੂ ਕਹਿੰਦੇ ਨੇ ਗੁਰੂ ਦਾ ਸਿੱਖ ਕੈਸਾ ਹੋਵੇ, ਔਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉੱਠ ਹਰ ਨਾਮ ਤੇ ਆਵੇ। ਗੁਰੂ ਕਾ ਸਿੱਖ ਹੈ ਅੰਮ੍ਰਿਤ ਵੇਲੇ ਉੱਠੇ ਵਾਹਿਗੁਰੂ ਨਾਮ ਕਰਨਾ। ਲੋਹੇ ਨੂੰ ਕਹਿੰਦੇ ਉਸ ਔਰਤ ਨੂੰ ਜਿਹੜੀ ਔਰਤ ਆਪਣੇ ਪਤੀ ਨੇ ਦੁਰਕਾਰ ਦਿੱਤੀ ਹੋਵੇ, ਛੱਡ ਦਿੱਤੀ, ਪਰ ਕਹਿੰਦੇ ਇਹ ਜੀਵ ਆਤਮਾ ਪਰਮ ਪਿਤਾ ਪਰਮਾਤਮਾ ਦੀ ਪਤਨੀ ਹੈ, ਇਸਤਰੀ ਹੈ, ਜੇ ਨਾਮ ਨਹੀਂ ਜਪੇਗੀ ਇਹਦਾ ਪਤੀ ਰੂਪੀ ਪਰਮਾਤਮਾ ਇਹਨੂੰ ਗਾਲ ਦਿੰਦਾ ਹੈ। ਕਿਤੇ ਇਹ ਨਾ ਹੋਵੇ ਦੋਹੇਲੀ ਔਰਤ ਵਾਂਗੂ ਇਹ ਜੀਵ ਆਤਮਾ ਵੀ ਭਟਕਦੀ ਹੁੰਦੀ ਹੈ, ਇਸ ਕਰਕੇ ਇਹਨੂੰ ਸੁਹਾਗਣ ਵਾਲਾ ਆਵੋ ਭੈਣੇ ਗੱਲ ਮਿਲ ਹੈ। ਪ੍ਰੀਤਮ ਦੀਆਂ ਦੇਹ ਅਸੀਸਾਂ, ਆਓ ਭੈਣੋ ਗੱਲ ਮਿਲੋ, ਅਸੀਸ ਕਿਤੋਂ ਲੈਣੀ ਹੈ? ਸੱਚੇ ਪਰਮਾਤਮਾ ਦੀ। ਸਾਰੇ ਜੀਵ ਆਤਮਾਵਾਂ ਜਿੰਨੇ ਮੁਰਖ ਰੂਪ ਵਿੱਚ ਭਾਵੇਂ ਇਸਤਰੀ ਰੂਪ ਵਿੱਚ, ਅਸੀਂ ਸਾਰੇ ਹੀ ਉਸ ਪਰਮ ਪਿਤਾ ਪਰਮਾਤਮਾ ਦੀਆਂ ਜੀਵ ਆਤਮਾਵਾਂ ਇਸਤਰੀਆਂ ਹਨ। ਆਪਣੇ ਪਤੀ ਦੇ ਮਿਲਾਪ ਵਾਸਤੇ, ਆਪਣੇ ਗੁਰੂ ਦੇ ਅਕਾਲ ਪੁਰਖ ਦੇ ਮਿਲਾਪ ਵਾਸਤੇ ਸਾਨੂੰ ਉੱਦਮ ਕਰਨਾ ਚਾਹੀਦਾ ਹੈ। ਇੱਕ ਸੁਹਾਗਣ ਔਰਤ ਆਪਣੇ ਪਤੀ ਦੇ ਮਿਲਾਪ ਵਾਸਤੇ ਜਿਸ ਤਰ੍ਹਾਂ ਸ਼ਿੰਗਾਰ ਕਰਾਉਂਦੀ ਹੈ, ਇਸੇ ਤਰ੍ਹਾਂ ਸਾਨੂੰ ਵੀ ਨਾਮ ਦੇ ਬਾਣੀ ਦੇ ਸ਼ੁਭ ਗੁਣਾਂ ਦੇ ਸ਼ਿੰਗਾਰ ਸਰੀਰ ਨੂੰ ਲਾਉਣੇ ਚਾਹੀਦੇ ਹੈ। ਇਹਨਾਂ ਸ਼ਿੰਗਾਰਾਂ ਦੇ ਨਾਲ ਸਾਨੂੰ ਸਾਡਾ ਪਤੀ ਪਰਮਾਤਮਾ ਚੰਗਾ ਲੱਗੇ, ਉਹਨੂੰ ਅਸੀਂ ਚੰਗੇ ਲੱਗੀਏ, ਇਸ ਕਰਕੇ ਉਹਦੇ ਦਰ ਤੇ ਪਰਵਾਨੇ ਜਾਏ। ਵਿਦਵੰਤ ਨਾਨਕ ਬਿਨ ਨਾਮ ਹਰਿ ਕੇ ਸਦਾ ਫਿਰਤ ਲੋਹੇ ਕੀ ਬਿਨਾ ਕੋਈ ਨਾ ਮੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਸ੍ਰੀ ਮੰਜਾ ਪਿਆਰਿਆਂ ਚੋਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹਾਡੀਆਂ ਜੱਪੀਆਂ ਤੱਪੀਆਂ ਨਾਮ ਜਪਿਆ ਬਣ ਛਕਿਆ ਦੇਖ ਚਲਾਈ ਦੇਖ ਵਾਹੀ ਦੇਖ ਕੇ ਅਣਡਿਟ ਕੀਤਾ ਅਤੇ ਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਸ੍ਰੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲੁਹਾਈਆਂ ਚਰਖੜੀਆਂ ਅਤੇ ਚੜਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਸ੍ਰੀ ਪ੍ਰਿਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵਾ ਚਿਤਾਮਿਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆਇਤ, ਦੇਖ ਦੇਖ ਪਤੇ ਬਿਰਧ ਕੀ ਬੈਜ ਪੰਥ ਕੀ ਜੇ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਵਾਲੇ ਬੋਲੋ ਸ੍ਰੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਖਾਲਸਾ ਜੀ ਬੋਲੋ ਸ੍ਰੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਦ ਕਾ ਰਾਖਾ ਆਪ ਵਾਹਿਗੁਰੂ, ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਰਿਆ ਤੇ ਹਾਂ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸਦੇ ਉੱਠੀ ਜਾਏ ਦੇ ਮਹਾਂ ਵਾਕਾਂ ਅਨੁਸਾਰ, ਮਹਾਰਾਜ ਜੀ ਆਪ ਜੀ ਦੇ ਦਰ ਕਰਦੇ ਪ੍ਰੀਤਵਾਨ
ਸਰਦਾਰ ਰਾਮ ਲਾਲ ਸਿੰਘ ਮਹਾਰਾਜ ਜੀ ਉਹ ਜਿਤਨੀ ਕੁ ਸਵਾਸਾਂ ਦੀ ਪੂੰਜੀ ਦੇ ਕੇ ਇਸ ਸੰਸਾਰ ਦੇ ਵਿੱਚ ਭੇਜਿਆ ਸੀ ਮਹਾਰਾਜ ਜੀ, ਉਤਨੀ ਕੁ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕਈ ਰੋਜ਼ ਤੋਂ ਅਕਾਲ ਚਲਾਣਾ ਕਰਕੇ ਸਨ ਮਹਾਰਾਜ ਜੀ। ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ, ਭਲੇ ਵਾਸਤੇ ਮਹਾਰਾਜ ਜੀ ਉਹ ਪਿਛਲੇ ਪਰਿਵਾਰ ਨੇ ਆਪਣੇ ਗ੍ਰਹਿ ਦੇ ਵਿੱਚ ਸ੍ਰੀ ਸਹਿਜ ਗੁਰਮੁਖ ਜਪੀਆ ਲਾਏ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਮਹਾਰਾਜ ਜੀ ਉਹ ਗੁਰੂ ਘਰ ਦੇ ਵਿੱਚ ਦੁਪਹਿਰ ਵੇਲੇ ਦੀਵਾਨ ਸਜਾਏ ਗਏ ਦੀਵਾਨਾਂ ਦੇ ਵਿੱਚ ਮਹਾਰਾਜ ਜੀ ਜੱਥੇ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ ਹੈ। ਮਹਾਰਾਜ ਜੀ ਉਹ ਸ਼ਬਦ ਗਾਇਨ ਕਰਦਿਆਂ, ਵਿਚਾਰ ਕਰਦਿਆਂ, ਦੇਖਦੇ ਹੋਇਆਂ ਸਭੀ ਦੇ ਪ੍ਰਾਪਤ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗੁਦਾਂ ਗਲਤੀਆਂ ਹੋਣੀਆਂ ਹੋਣਗੀਆਂ, ਗਾਣ ਵਜੇ ਸਮਝ ਕੇ ਮਾਫ਼ ਕਰਨਾ ਮਹਾਰਾਜ ਜੀ ਦੇ ਰਾਮ ਦੀ ਗੁਰਬਾਣੀ ਕਰਨਗੇ, ਸੇਵਾ ਕਰਨ ਦੀ ਸਮਰੱਥਾ ਵਰਜੇ ਕਰਨੀ ਮਹਾਰਾਜ ਜੀ। ਉਹ ਬੜੀ ਸੋਹਣੀ ਬਾਣੀ ਦਾ ਕੀਰਤਨ ਦਾ ਸੇਵਾ ਦਾ ਭਾਵ ਇਸ ਵਿੱਚ ਵੀ ਰੂਹ ਨੂੰ ਬਚਾਉਣਾ, ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ, 84 ਲੱਖ ਤੋਂ ਬਚਾ ਕੇ ਰੱਖਣਾ, ਭੜਕਣਾ ਤੋਂ ਬਚਾ ਕੇ ਰੱਖਣਾ, ਪਿਛਲੇ ਪਰਿਵਾਰ ਨੂੰ ਆਏ ਹੋਏ ਸਾਫ ਸੰਬੰਧੀਆਂ ਨੂੰ ਆਪ ਜੀ ਦਾ ਭਾੜਾ ਮਿੱਠਾ ਮਿੱਠਾ ਕਰਕੇ ਮੰਨਣ ਦੀ ਸਮਰੱਥਾ ਅਵਸ਼ਿਕ ਕਰਨੀ, ਪਿਛਲੇ ਪਰਿਵਾਰਾਂ ਦੇ ਸਿਰ ਦੇ ਉੱਤੇ ਮਿਹਰ ਪ੍ਰਿਆਪਤ ਰੱਖਣਾ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ, ਹਰ ਮਦਾਨੇ ਹਾਰ ਦਿਵਾਉਣੇ ਫਤਿਹ ਕਰਨੀ, ਦਰੋਂ ਘਰੋਂ ਨਾਮ ਦੀ ਦਾਤ ਗੁਰਸਿੱਖੀ ਸੇਵਾ ਸਿਮਰਨ ਦੀਆਂ ਦਾਤਾਂ ਅਵਸ਼ਿਕ ਕਰਕੇ ਨਵਾਜਣਾ ਮਹਾਰਾਜ ਜੀ ਪਰਿਵਾਰ ਵੱਲੋਂ ਇਸ ਵਿੱਚ ਵੀ ਰੂਹ ਦੇ ਨਿਵੇਤਾ ਜੋ ਵੀ ਦਾਨ ਪੁੰਨ ਕੀਤਾ ਹੈ ਇਸ ਸੇਵਾ ਦਾ ਦਾਨ ਪੁੰਨ ਦਾ ਭਾਵ ਇਸ ਵਿੱਚ ਵੀ ਰੂਹ ਕਰਨਾ ਮਹਾਰਾਜ ਜੀ ਪਿਛਲੇ ਪਰਿਵਾਰ ਨੂੰ ਆਪਣੇ ਚਰਨਾ ਪਤਾ ਦੇ ਨਾਲ ਤੁਸੀਂ ਰੱਖਣਾ ਮਹਾਰਾਜ ਜੀ ਜੋ ਵੀ ਸੰਗਤਾਂ ਦੂਰੋਂ ਨੇੜੇ ਪਹੁੰਚੀਆਂ ਨੇ ਸਰਵਾ ਸੰਗਤਾਂ ਦੀਆਂ ਹਾਜ਼ਰੀਆਂ ਦੇ ਘਰ ਵੱਲ ਸਨਮਾਨ ਕਰਦੀਆਂ ਆਪਣਾ ਅਲਾਹੀ ਪ੍ਰਮਾਣ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ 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 ਕਰੋ, ਸਹੀ ਪਿਆਰਿਆਂ ਦੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੇ ਸ਼ਬਦ ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਈ ਦੁਆਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਗੁਰੂ ਵਾਹਿਗੁਰੂ ਨਾਮ ਜਹਾ ਜਹਿ ਜੋ ਸ਼ਰਧਾ ਕਰ ਸੇਮ ਦੇ ਗੁਰਪਾਰੇ ਉਤਾਰਨ ਜੋ ਸ਼ਰਧਾ ਕਰ ਸੇਮ ਦੇ ਗੁਰਪਾਰੇ ਉਤਾਰਨ ਬੋਲੇ ਸਦਾ ਕਵੀ ਆਪਣੇ ਜਿਨ ਪੂਰੀ ਕੰਧ ਰਾਖੀ ਜੀਵ ਜੰਤ ਸਭ ਭਏ ਪਵਿੱਤਰ ਸਤਿਗੁਰ ਕੀ ਸੱਚ ਸਾਖੀ ਵਿਘਨ ਵਿਨਾਸ਼ਨ ਸਭ ਦੁਖ ਨਾਸ਼ਨ ਸਤਿਗੁਰ ਨਾਮ ਗਿਰਡਾਇਆ ਹੋਏ ਪਾਪ ਭਏ ਸਭ ਕਾਰਨ ਜਨ ਨਾਨਕ ਸੁਖ ਘਰ ਆਇਆ ਵਿਘਨ ਵਿਨਾਸ਼ਨ ਸਭ ਦੁਖ ਨਾਸ਼ਨ ਸਤਿਗੁਰ ਨਾਮ ਗਿਰਡਾਇਆ ਹੋਏ ਪਾਪ ਭਏ ਸਭ ਕਾਰਨ ਜਨ ਨਾਨਕ ਸੁਖ ਘਰ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਰਿਆ ਵੈ ਕੰਨੇ ਬਦਲਾ ਬੈਠਾ ਕੇਲ ਕਰੇ ਕੇਲ ਕਰੇ ਦੇ ਹੰਝ ਨੂੰ ਅਚਿੰਤੇ ਬਾਜ ਪਏ ਬਾਜ ਪਏ ਤਿਸ ਰੱਬ ਦੇ ਕੇਲਾ ਮਿਸਰੀਆਂ ਜੋ ਮਨ ਜਿੱਤ ਨਾ ਕੀਤੇ ਸਨ ਸਾਗਾ ਨਹੀਂ ਆਏ
गुरु साहिब जी का हुक्म केवल गुरु साहिब जी जानते हैं। सत्संग जी सरदार राम लाल सिंह जी इन्हों का असहल जोड़ा परिवार वास्ते तो है ही, जो साडे सारिआं वास्ते बहुत ही दुखदाई है, पर आप सब ने बहुत ही प्यार का सबूत दिता है जो परिवार के नाल इस दुख के विच पहुँच के हाजरी करवाई है, दुख हटाया है। उटान को शुक्र धन्यवाद है साहिब श्री गुरु ग्रंथ साहिब महाराज जी का, जिन्होंने सत दिन परिवार के ग्रह के पवित्र गुरबाणी का प्रवाह चला के सच्चे पातशाह ने दुख की घड़ी के विच साडा साथ दिता है। सारी संगत का धन्यवाद है। बहुत सारे पतवंते सज्जन पहुँचे हैं जो सारिआं नूं समां देना बहुत मुश्किल है क्योंकि गर्मियां दा समां है, इस करके केवल नाम बोल दिते जाणगे, धन्नवाद कीता जाएगा उन्हां सारिआं दा। ते बाद दे विच भाई साहिब सरदार रविंदर सिंह जी चाहल IPS DI जी पटियाला, वह धन्नवाद करनगे सारिआं संगतां दा जो सारिआं महान हस्तियां पहुँचियां हन। दुनिया के गुरबाणी के रिकॉर्ड में दो ध्यान दसे गए हैं, सब तो बड़ा दुख छोड़ेगा दूजा जे इस ध्यान भाई लाल सिंह की हले तो इतनी उम्र नहीं सारे पता है, पर फिर भी जो गुरु का हुक्म है परमात्मा का पाण है तो वर्त के रहते हैं। लाल सिंह लाल जो मैं इतने हिस्सा की कई दिन के पदे थाने साहब ट्रेनिंग लाया से कामयाब उस वे तो मेरा प्यार प्यार तीन चार दोस्त मित्र होंगे तकरीबन हफ्ते में ਕਦਾ ਦਿਨ ਮੈਨੂੰ ਗੁਰੂ ਮਿਲ ਲਾਉਂਦੇ ਜਾਂ ਮੈਂ ਇਹਨਾਂ ਕੋਲ ਕਹਿੰਦਾ ਵਾ ਮੈਨੂੰ ਨਹੀਂ ਯਾਦ ਵੀ ਕਦੇ ਕੋਈ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਪੁੱਟੀ ਸਿੱਧੀ ਕਦੇ ਵਿਸ਼ਵਾਸ ਹਮੇਸ਼ਾ ਰਾਜੀਨਾਮਾ ਦੇ ਵਿੱਚ ਫੈਸਲਿਆਂ ਦੇ ਵਿੱਚ ਪੰਚਾਇਤੀ ਤੌਰ 'ਤੇ ਆਉਂਦੇ ਉਸ ਤੋਂ ਬਾਅਦ ਇਹਨਾਂ ਦੇ ਦੋ ਬੱਚੇ ਬੇਟੀ ਹਨ ਜਿਹਨਾਂ ਨੂੰ ਬਹੁਤ ਹੀ ਅੱਛੇ ਸੰਸਕਾਰ ਦਿੱਤੇ ਸੰਸਕਾਰ ਕੋਈ ਨਹੀਂ ਕੋਈ ਸਾਨੂੰ ਰੋਲ ਦਿੱਤੇ ਆ ਜ਼ਿੰਦਗੀ ਜਿਵੇਂ ਜੀ ਵਿੱਚ ਚੱਲਦੇ ਆ ਜਿਹੜੇ ਦੋਸਤਾਂ ਦਾ ਵੀ ਚੱਲਦੇ ਆ ਜਿਹੜੇ ਦੁਸ਼ਮਣਾਂ ਦਾ ਵੀ ਚੱਲਦੇ ਆ ਜਿਹੜੇ ਆਪ ਜਾਵਣ ਜੀਵਨ ਦੇ ਵਿੱਚ ਚੱਲਦੇ ਆਪ ਜਾਂਦੇ ਕਿਸੇ ਵਾਲੇ ਚੱਲਦੇ ਆ ਉਹ ਸੰਸਕਾਰਾਂ ਦੀ ਝਲਕ ਪੈਂਦੀ ਹੈ ਬੰਦੇ ਦੇ ਵਿੱਚ। ਮੈਂ ਇਹਨਾਂ ਦੇ ਬੇਟੇ ਨੂੰ ਜ਼ਿਆਦਾ ਨਹੀਂ ਸੀ ਮਿਲਿਆ ਕੁਦਰਤੀ ਕਿਤੇ ਬਾਲੀ ਅਸੀਂ ਬੈਠੇ ਸੀ ਉਸਨੇ ਚਲੇ ਜੇ ਗੱਲ ਕੋਈ ਮੇਰੇ ਫਿਰ 10 ਸਾਲ ਦੇ ਬਾਰਾਂ ਸਾਲ ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਕਾਫੀ ਬੈਠੇ ਸੀ ਅਤੇ ਕੋਈ ਸੱਜਣ ਚਿੰਤਾ ਦੇ ਵਿੱਚ ਸੀ ਲੋੜ ਸੀ ਉੱਥੇ ਕਿਸੇ ਮਰਦ ਨੂੰ ਅੱਗੇ ਹੋ ਕੇ ਕੱਢ ਲੈ ਦਲੇਰੀ ਵਾਲਾ ਕੰਮ ਸੀ ਰਿਸਕ ਵਾਲਾ ਕੰਮ ਸੀ ਫਸਲ ਵਾਲਾ ਕੰਮ ਸੀ ਉੱਥੇ ਬਾਲੇ ਕਹਿੰਦਾ ਬਾਪੂ ਜੀ ਤੁਸੀਂ ਕਿਉਂ ਪਰਿਵਾਰ ਦੇ ਰੋਜ਼ ਪਾਇਆ ਮੈਂ ਬੈਠਾ ਮੈਂ ਜਿਹੜੇ ਵੱਲ ਅਤੇ ਮੈਂ ਉਹਦਾ ਪੁੱਛਿਆ ਕਿ ਮੁੰਡਾ ਹੈ ਕੌਣ ਕਹਿੰਦੇ ਵਾਪਸ ਆ ਗਿਆ ਮੈਂ ਤੁਸੀਂ ਤੁਹਾਨੂੰ ਮੈਂ ਤਾਂ ਮਿਲਿਆ ਅਤੇ ਭੁੱਲ ਜਾਂਦੇ ਹੋ ਪਰ ਜੋ ਪਰਿਵਾਰ ਦੇ ਵਿੱਚ ਤੁਹਾਡੇ ਬਾਰੇ ਗੱਲਾਂ ਬਾਪੂ ਜੀ ਨੇ ਸਾਨੂੰ ਦੱਸਿਆ ਲਾਲ ਸਿੰਘ ਬਾਰੇ ਉਹ ਤੁਹਾਨੂੰ ਸ਼ਾਇਦ ਨਹੀਂ ਪਤਾ ਤੁਸੀਂ ਥਾਣੇਦਾਰ ਤੋਂ ਹੋ ਕੇ DSP ਤੱਕ ਪੈਰ ਹੋਏ ਅਤੇ ਸਾਡੇ ਤਾਂ ਨਿੱਕੇ ਨਿੱਕੇ ਕੰਮ ਵੱਡੇ ਵੱਡੇ ਕੰਮ ਤੁਹਾਡੇ ਨੌਜਵਾਨ ਵਾਲੇ ਬਣੇ ਰਹੇ ਸੀ ਅਤੇ ਜੋ ਕਿਹਾ ਤੁਸੀਂ ਮੇਰੇ ਬਾਪੂ ਦਿੱਤਾ
ਉਹਦਾ ਜਿਹੜਾ ਤਾਂ ਨਹੀਂ ਪਤਾ ਜਾ ਸਕਦਾ। ਪਰ ਗੱਲ ਕੁਦਰਤ ਜੀ ਉਸੇ ਗੱਲ ਕੀਤੀ, ਮੈਂ ਬਾਈ ਚਾਂਸ ਦੇ ਉੱਤੇ ਬੈਠਾ ਅਤੇ ਮੈਨੂੰ ਇਹ ਮੌਕਾ ਮਿਲਿਆ ਅਤੇ ਮੇਰੀ ਇਹ ਡਿਊਟੀ ਲਾਓ। ਉਹਨੇ ਬਾਗ ਖੁੱਲ ਗਈ, ਉਹ ਵੀ ਉਹਨੇ ਡਿਊਟੀ ਲਵਾਈ। ਇਹ ਸੰਸਕਾਰਾਂ ਦੀ ਗੱਲ ਕਰ ਰਹੀ ਹੈ, ਮਿੱਤਰਤਾ ਦੀ ਗੱਲ ਕਰ ਰਹੀ ਹੈ। ਅੱਜ ਕੱਲ੍ਹ ਬਹੁਤ ਲੋਕ ਚੰਗੇ ਵੀ ਹੈ, ਦੁਨੀਆਂ ਚੰਗੇ ਵੀ ਜਾਂਦੇ ਆ ਜਿਹੜੇ ਹਿਸਾਬ ਦੇ ਨਾਲ, ਪਰ ਮਾੜੇ ਹੀ ਘੱਟ ਆ, ਉਹ ਚਮਕ ਜਾਂਦੇ ਆ। ਮਾੜੇ ਲੋਕਾਂ ਦੀ ਬੜਾ ਖਰਾਬ ਜਾਂਦੀ ਹੈ। ਅੱਜ ਕੱਲ੍ਹ ਦੇ ਦਿਨਾਂ 'ਚ ਚੱਲ ਪੈਂਦੇ ਕੰਮ ਸਿਸਟਮ। ਇਹ ਬਾਗ ਸਿੰਘ ਜਿੱਥੇ ਇਲਾਕੇ ਦੇ ਵਿੱਚ ਮੁੰਡਿਆਂ ਤੋਂ ਰਹਿੰਦਾ ਸੀ, ਉੱਥੇ ਚੰਗੇ ਸੰਬੰਧ ਸਾਰਾ ਪਰਿਵਾਰ ਨਾਲ ਵੀ, ਲੱਖਾਂ ਪਰਿਵਾਰ ਨਾਲ ਵੀ, ਸਕੂਲ ਨੂੰ ਦਿੱਤਾ ਗਿਆ, ਪਰਿਵਾਰ ਨੂੰ ਵੱਲੋਂ ਦਿੱਤਾ, ਗੁਰੂ ਘਰ ਦੇ ਲਈ 50 ਸਾਲ 11 ਸਾਲ ਪਰ ਮੈਂ ਜ਼ਿਆਦਾ ਖੁਸ਼ਹਾਲ ਹੁੰਦਾ ਹੈ। ਇੰਨੀ ਬੇਨਤੀ ਕਰਦਾ ਜਿਵੇਂ ਲਾਲ ਸਿੰਘ ਨੇ ਦੋਸਤਾਂ ਮਿੱਤਰਾਂ ਨੇ ਸਮਾਜ ਲਈ ਆਪਣੇ ਪਰਿਵਾਰ ਲਈ ਸੱਚੇ ਸੁੱਚੇ ਸੀ, ਇਮਾਨਦਾਰ ਸੀ, ਦੋਸਤਾਂ ਵੇਲੇ ਪੜ੍ਹਦੇ ਸੀ। ਅਸੀਂ ਵੀ ਲਾਲ ਸਿੰਘ ਦੀ ਇਸ ਅੱਛੇ ਗੁਣ ਤੋਂ ਸਿੱਖਿਆ ਲੈਣ, ਉਸ ਨੂੰ ਸੱਚੀ ਸ਼ਰਧਾਂਜਲੀ ਪੇਸ਼ ਕਰੀਏ। ਬਾਣੀ ਦੇ ਉੱਪਰ ਉਸ ਕੋਲ ਵੱਡੀ ਜਿਹੀ ਵੱਡੀ ਚੀਜ਼ ਹੈ ਅਤੇ ਮੈਂ ਪਹਿਲੀ ਪੌੜੀ ਦੇ ਦੌਰਾਨ ਕਿ ਆਪਾਂ ਦੋ ਰੁਪਏ ਪਹਿਲੀ ਪੌੜੀ ਦਾ ਜਾਪ ਕਰੀਏ ਤਾਂ ਕਿ ਪਰਿਵਾਰ ਨੂੰ, ਸਾਡੀ ਭੈਣਾਂ ਨੂੰ, ਜਿਹਨਾਂ ਨੂੰ ਆਪਣੀ ਭੈਣਾਂ ਨੂੰ ਧੀਆਂ ਨੂੰ ਵੀ ਪਰਿਵਾਰ ਤੋਂ ਪਾਸ ਮਿਲੇ। ਉੱਥੇ ਆਪਾਂ ਤਾਂ ਦੇਖੋ ਦੂਰ ਦੇ ਰਿਸ਼ਤਿਆਂ ਦੇ ਵਿੱਚ ਆਇਆ, ਦੋਸਤੀਆਂ ਦੇ ਵਿੱਚ ਆਇਆ, ਜੇ ਅਸੀਂ ਆਪਣੇ ਦੇ ਲਾ ਕੇ ਦੇਖੀਏ ਤਾਂ ਸਾਡੇ ਪਿਤਾ ਦੀ ਮੌਤ ਹੋਈ ਹੈ, ਸਾਡੇ ਭਰਾ ਦੀ ਮੌਤ ਹੋਈ ਹੈ, ਸਾਡੀ ਮਾਤਾ ਦੀ ਮੌਤ ਹੋਈ ਹੈ, ਪਰਿਵਾਰ ਕਿਵੇਂ ਜਾਂਦਾ? ਇਹ ਬਹੁਤ ਮਹੀਨੇ ਸਾਲ ਉਹ ਘਾਟਾ ਹੁੰਦਾ ਨਹੀਂ ਹੁੰਦਾ। ਮੇਰਾ ਦਿਵਾਲੀ ਦੇ ਉੱਤੇ ਡਾਕਟਰ ਵਿਸ਼ਵਾਸ ਹੈ, ਦਿਵਾਲੀ ਨੇ ਸੇਧ ਦੇਣੀ ਹੈ, ਦਿਵਾਲੀ ਨੂੰ ਤਾਕਤ ਦੇਣੀ ਹੈ। ਜਦੋਂ ਆਪਾਂ ਸਾਰੇ ਰਲ ਕੇ ਡਾਕਟਰ ਸਾਹਿਬ ਦੀ ਪਹਿਲੀ ਪੌੜੀ ਗੁਰਬਾਣੀ ਦਾ ਗੁਰਬਾਣੀ ਪਾਠ ਕਰੀਏ, ਮੈਂ ਅੱਗੇ ਬੋਲੂੰਗਾ, ਸੰਗਤ ਨੂੰ ਬੇਨਤੀ ਹੈ ਗੁਰੂ ਪਿੱਛੇ ਬੋਲ ਇੱਕ ਓਂਕਾਰ ਸਤਿਨਾਮ ਚਾਬੀ ਭਾਈ ਕਿਸੇ ਦੀ ਆਈ ਹੈ, ਮੋਟਰਸਾਈਕਲ ਦੀ ਚਾਬੀ ਹੈ, ਕਿਸੇ ਵੀਰ ਭਾਈ ਦੀ ਚਾਬੀ ਹੈ, ਮੋਟਰਸਾਈਕਲ ਦੀ ਚਾਬੀ ਆਹ
ਖਾਲਸਾ ਸਾਧ ਸੰਗਤ ਜੁਗ ਜੁਗ ਅਟਲ ਸਤਿਗੁਰੂ ਦਸਮਾ ਪਵਿੱਤਰ ਕਰੋ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਰਾਮਪਾਲ ਸਿੰਘ ਜੀ, ਸਰਦਾਰ ਰਾਮ ਲਾਲ ਸਿੰਘ ਜੀ ਜੋ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਪਾਣੇ ਨੂੰ ਮੰਨਦਿਆਂ ਹੋਇਆ ਇਸ ਫਾਨੀ ਸੰਸਾਰ ਤੋਂ ਸਤਸੰਗ ਦੀ ਪੂੰਜੀ ਨੂੰ ਖਰਚਦਿਆਂ ਹੋਇਆ ਅਕਾਲ ਪੁਰਖ ਦਾ ਹੁਕਮ ਮੰਨ ਕੇ ਅਕਾਲ ਚਲਾਣਾ ਕਰ ਗਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵਚਨ ਹੈ, ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀ ਹੈ, ਜਿਸ ਕੇ ਜੀਅ ਪ੍ਰਾਣ ਹੈ ਕਿਉਂ ਸਾਹਿਬ ਮਨੋ ਵਿਸਾਰੀ ਹੈ। ਜੋ ਸੰਸਾਰ ਦੇ ਵਿੱਚ ਸਰੀਰ ਕਰਕੇ ਆਇਆ ਹੈ ਉਸ ਨੂੰ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੀ ਜਾਣਾ ਪੈਣਾ ਹੈ, ਇਹ ਕੁਦਰਤ ਦਾ ਵਿਧਾਨ ਹੈ। ਕਿਉਂਕਿ ਜੰਮਣਾ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਹੀ ਸੰਸਾਰ ਵਿੱਚ ਜੀਵ ਆਉਂਦਾ ਹੈ, ਭਾਣੇ ਅੰਦਰ ਆਉਂਦਾ ਹੈ ਅਤੇ ਭਾਣੇ ਅੰਦਰ ਹੀ ਸੰਸਾਰ ਨੂੰ ਛੱਡ ਕੇ ਚਲਾ ਜਾਂਦਾ। ਸਾਹਿਬ ਕਹਿੰਦੇ ਨੇ, ਨਾਨਕ ਕਿਸਮੋ ਆਖੀਐ ਵਿਣ ਪੁੱਛਿਆ ਹੀ ਲੈ ਜਾਏ। ਇੱਥੇ ਭਾਵੇਂ 100 ਸਾਲ ਦੀ ਉਮਰਾਂ ਹੋ ਜਾਏ, 100 ਸਾਲ ਤੋਂ ਉੱਪਰ ਵੀ ਉਮਰਾਂ ਹੋ ਜਾਏ, ਮਾਰ ਕਹਿੰਦੇ ਨੇ ਉਹਦਾ ਹੁਕਮ ਹੈ, ਉਹ ਉਰਦ ਵਿੱਚ ਮਾਤਾ ਦੇ ਉਰਦ ਵਿੱਚ ਬੱਚੇ ਨੂੰ ਲੈ ਜਾ ਸਕਦਾ ਹੈ। 1 ਸਾਲ ਤੋਂ 10 ਸਾਲ ਤੱਕ ਦੇ ਬੱਚੇ ਉਮਰ ਖੇਡਣ ਦੀ ਹੈ ਉਸ ਨੂੰ ਵੀ ਲਿਜਾ ਸਕਦਾ ਹੈ। ਵੱਡੀ ਉਮਰ ਨੌਜਵਾਨ ਹੋ ਗਿਆ, ਇਹ ਉਹਦਾ ਹੁਕਮ ਹੈ। ਕਿਉਂਕਿ ਜਿਹੜਾ ਕਿਸਾਨ ਹੈ ਉਹ ਸਮਰੱਥ ਹੁੰਦਾ ਹੈ, ਆਪਣੀ ਖੇਤੀ ਨੂੰ ਜਦ ਮਰਜ਼ੀ ਕੱਟ ਸਕਦਾ ਹੈ। ਜੈਸੇ ਕਿਸਾਨ ਬੋਵੇ ਕਿਸਾਨੀ ਕਾਚੀ ਪਾਕੀ ਬਾਡ ਪੁਰਾਣੀ, ਕੱਚੀ ਵੱਡੇ ਪੱਕੀ ਵੱਡੇ, ਉਹ ਮਾਲਕ ਹੈ ਖੇਤੀ ਦਾ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀਵਾਂ ਦਾ, ਸ੍ਰਿਸ਼ਟੀ ਦਾ ਮਾਲਕ ਹੈ। ਭਾਵੇਂ ਬਚਪਨ 'ਚ ਲੈ ਜਾਵੇ, ਭਾਵੇਂ ਜਵਾਨੀ 'ਚ ਲੈ ਜਾਵੇ, ਭਾਵੇਂ ਗੁਰੂ ਪਿਆਰੇ ਬਿਰਧ ਅਵਸਥਾ ਵਿੱਚ ਲੈ ਜਾਵੇ, ਜਾਣ ਜਾਣ ਵਿੱਚ ਫਰਕ ਹੈ। ਜੋ ਗੁਰਮੁਖ ਪਿਆਰੇ ਸੰਸਾਰ ਵਿੱਚ ਨਾਮ ਜਪ ਕੇ ਜਾਂਦੇ ਨੇ, ਬੰਦਗੀ ਕਰਕੇ ਜਾਂਦੇ ਨੇ, ਅਕਾਲ ਪੁਰਖ ਦੀ ਰਜ਼ਾ ਵਿੱਚ ਜੀਵਨ ਬਿਤਾ ਕੇ ਜਾਂਦੇ ਨੇ, ਉਹਨਾਂ ਦੇ ਜੀਵਨ ਤੋਂ ਲੋਕ ਪ੍ਰੇਰਣਾ ਲੈਂਦੇ ਨੇ। ਲੋਕ ਗੱਲਾਂ ਕਰਦੇ ਨੇ ਵੀ ਫਲਾਂ ਇਨਸਾਨ ਸੰਸਾਰ 'ਚੋਂ ਗਿਆ, ਬਈ ਬਹੁਤ ਵਧੀਆ ਇਨਸਾਨ ਸੰਸਾਰ 'ਚੋਂ ਗਿਆ, ਸਾਨੂੰ ਉਹਦੇ ਜੀਵਨ ਦੇ ਚੰਗੇ ਗੁਣ ਗ੍ਰਹਿਣ ਕਰਕੇ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਉਣਾ ਜਾਣਾ ਅਕਾਲ ਪੁਰਖ ਦੀ ਕੁਦਰਤ ਹੈ, ਉਹਦਾ ਖੇਲ ਹੈ। ਆਗਿਆਕਾਰੀ ਕੀਨੀ ਮਾਇਆ, ਅਕਾਲ ਪੁਰਖ ਵਾਹਿਗੁਰੂ ਦੀ ਹੁਕਮ ਹੈ, ਮਾਇਆ ਹੈ, ਉਸ ਦੇ ਭਾਣੇ ਅੰਦਰ ਸੰਸਾਰ ਪੈਦਾ ਹੋਇਆ। ਉਸ ਦੇ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਆਹ
ਕਦੇ ਆਪਣੇ ਮਨ ਨਾਲ ਵੀ ਜਪਿਆ
ਹੋ
ਕਹਿੰਦੇ ਨੇ ਸਤ ਸੰਗਤ ਕੈਸੀ ਜਾਣੀ ਹੈ ਉੱਥੇ ਇੱਕੋ ਨਾਮ ਰੱਖਣਾ ਹੈ। ਜੇ ਪਿਛੜਿਆਂ ਦੀ ਗੱਲ ਕਰੀਏ ਭਗਤ ਜੀ ਦਾ ਵਚਨ ਹੈ ਪਿਆਰਿਆ ਇਹ ਸੰਸਾਰ ਦੇ ਵਿੱਚ ਤੇਰੇ ਤੋਂ ਪਹਿਲਾਂ ਦੁਨੀਆਂ ਤੁਰ ਗਈ ਦੁਨੀਆਂ ਤੁਰ ਰਹੀ ਹੈ ਆਪਣੀ ਵਾਰੀ ਤੇ ਸਭ ਨੇ ਚਲੇ ਜਾਣਾ ਹੈ। ਇੱਕ ਦਿਨ ਤੇਰੇ ਤੇ ਵੀ ਆਹ ਭਾਣਾ ਵਰਤਣਾ ਹੈ ਜੋ ਭਾਣਾ ਤੇਰੇ ਗਵਾਂਢੀ ਤੇ ਵਰਤਿਆ ਹੈ ਪਰ ਉਸੀ ਕੇ ਜੋ ਹੁਆ ਤੂੰ ਆਪਣੇ ਦੀ ਜਾਨ ਜਿਹੜਾ ਭਾਣਾ ਤੇਰੇ ਨਾਲ ਦੇ ਗਵਾਂਢੀ ਤੇ ਵਰਤ ਗਿਆ ਮੌਤ ਦਾ ਉਹ ਤੇਰੇ ਤੇ ਵੀ ਵਰਤਣਾ ਹੈ। ਇਸ ਕਰਕੇ ਸਵਾਸਾ ਰੂਪੀ ਪੂੰਜੀ ਜੋ ਗਿਣੀ ਦਿੱਤੀ ਹੈ ਇਸ ਨੂੰ ਸੰਭਾਲ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀਵਨ ਜਾਂਚ ਬਖਸ਼ੀ ਹੈ। ਸਤਿਗੁਰੂ ਕਹਿੰਦੇ ਨੇ ਗੁਰੂ ਦਾ ਸਿੱਖ ਕੈਸਾ ਹੋਵੇ ਔਰ ਸਤਿਗੁਰ ਕਾ ਜੋ ਸਿੱਖ ਅਖਾਏ ਸੰਭਲ ਕੇ ਉੱਠ ਹਰ ਨਾਮ ਤੇ ਆਵੇ ਜੋ ਗੁਰੂ ਕਾ ਸਿੱਖ ਹੈ ਅੰਮ੍ਰਿਤ ਵੇਲੇ ਉੱਠੇ ਵਾਹਿਗੁਰੂ ਨਾਮ ਆਵੇ ਨਾ ਜਾਵੇ
ਕੀ ਹੈ ਜੁੜੀ ਹੈ ਗੁਰੂ ਪਿਆਰਿਓ, ਇਹ ਅਟਲ ਹੈ ਕਿਉਂਕਿ ਪਰਮਾਤਮਾ ਦੀ ਅੰਸ਼ ਹੈ, ਆਤਮਾ ਕਦੇ ਨਹੀਂ ਮਰਦੀ। ਸੋਲ ਇਜ਼ ਇਮੋਰਟਲ, ਆਤਮਾ ਅਮਰ ਹੈ, ਆਤਮਾ ਕਦੇ ਨਹੀਂ ਮਰਦੀ। ਗੁਰੂ ਪਿਆਰਿਓ, ਬ੍ਰਹਮ ਅੰਸ਼ ਹੈ, ਪਰਮਾਤਮਾ ਦੀ ਅੰਸ਼ ਹੈ। ਸਰੀਰ ਮਰਦਾ ਹੈ, ਜਦੋਂ ਸਰੀਰ ਮਰਦਾ ਹੈ ਜੀਵ ਆਤਮਾ ਇਹਨੂੰ ਤਿਆਰ ਕਰਦੀ ਹੈ, ਫਿਰ ਇਹ ਸਰੀਰ ਮਿੱਟੀ ਦੀ ਘੇਰੀ ਹੈ। ਕਿੰਨਾ ਚਿਰ ਇਹਦੇ ਵਿੱਚ ਜੀਵ ਆਤਮਾ ਹੈ, ਕੰਚਨ ਹੈ, ਜਿੰਨਾ ਚਿਰ ਇਹਦੇ ਵਿੱਚ ਜੀਵ ਆਤਮਾ ਹੈ ਉਨਾ ਚਿਰ ਇਹਦੀ ਕੀਮਤ ਹੈ। ਜਦੋਂ ਇਹਦੇ ਵਿੱਚੋਂ ਜੀਵ ਆਤਮਾ ਨਿਕਲ ਗਈ, ਇਹਦੀ ਕਾਣੀ ਪਰ ਦੀ ਕੀਮਤ ਨਹੀਂ ਪੈਂਦੀ। ਅੱਜ ਦਾ ਵਿਗਿਆਨੀ, ਅੱਜ ਦਾ ਸਾਇੰਸਦਾਨ, ਅੱਜ ਦਾ ਪੜ੍ਹਿਆ ਲਿਖਿਆ, ਅਨੇਕਾਂ ਹੀ ਡਾਕਟਰਾਂ ਨੇ ਇਹ ਗਿਆਨ ਇਹਨਾਂ ਨੂੰ ਹੋਇਆ ਜਿਹੜੇ ਰੱਬ ਦੇ ਨੇੜੇ ਚਲੇ। ਇਹ ਬ੍ਰਹਮ ਵਿੱਦਿਆ ਜਿਹੜੇ ਮਹਾਂਪੁਰਖਾਂ ਨੇ ਬ੍ਰਹਮ ਵਿੱਦਿਆ ਪਾ ਲਈ, ਪਰਮਾਤਮਾ ਦਾ ਗਿਆਨ ਪਾ ਲਿਆ, ਉਹਨਾਂ ਮਹਾਂਪੁਰਖਾਂ ਨੂੰ ਆਪਣੇ ਜਾਣ ਦਾ ਸਮਾਂ ਵੀ ਪਤਾ ਲੱਗ ਗਿਆ। ਛੇ ਅੰਗੇ ਖੁੱਲੇ ਆਪਣੀ ਗੱਲ ਖੁੱਲ੍ਹ, ਇਸ ਕਰਕੇ ਉਹ ਆਤਮਾ ਵਾਹਿਗੁਰੂ ਸਾਰਿਆਂ ਦੇ ਹਿਰਦੇ ਵਿੱਚ ਵਸ ਰਿਹਾ ਹੈ। ਉਸਨੇ ਸਾਨੂੰ ਸੰਸਾਰ ਵਿੱਚ ਜੀਵਨ ਵਾਸਤੇ ਅਨੇਕਾਂ ਸਹੂਲਤਾਂ ਬਖਸ਼ੀਆਂ ਨੇ, ਸੁੰਦਰ ਦੇਹੀ ਬਖਸ਼ੀ ਹੈ, ਦੇਹੀ ਦੀ ਸਹੂਲਤ ਵਾਸਤੇ ਗਰਮੀਆਂ ਵਾਸਤੇ ਏਸੀ, ਸਰਦੀਆਂ ਵਾਸਤੇ ਅਨੇਕਾਂ ਹੋਰ ਸਹੂਲਤਾਂ। ਪਰ ਮਹਾਰਾਜ ਕਹਿੰਦੇ ਜਿਹਨੇ ਤੈਨੂੰ ਇੰਨਾ ਕੁਛ ਦਿੱਤਾ ਹੈ, ਕਦੇ ਉਹਨੂੰ ਆਪਣੇ ਚਿੱਤ ਚੇਤੇ ਵਿੱਚ ਵਸਾ। ਜਿਹੜਾ ਕਰਕੇ ਉੱਥੇ ਮਾਰਿਆ ਜਾਂਦਾ ਸੀਗਾ,
ਘੜੀਆਂ ਨੂੰ ਸਤ ਸੰਗ ਵੱਲ ਲਾਲਾ ਵੀ ਬਣ ਗਿਆ। ਤੇਰਾ ਮੁੱਖ ਦਰਦਾਂ ਦੇ ਵਿੱਚ ਉਜਲਾ ਉੱਥੇ ਤੈਨੂੰ ਸ਼ਰਮ ਸ਼ਾਰ ਹੋ ਕੇ ਸੀਸ ਝੁਕਾ ਕੇ ਖੜਨਾ ਪਵੇ। ਮਹਾਰਾਜ ਕਹਿੰਦੇ ਗੱਲ ਕਹਿ ਪਾਵੇ ਮਾਣ ਅਭਿਮਾਨ ਮੁੱਖ ਉਜਲਾ ਹੁੰਦਾ ਹੈ ਉਹਦਾ ਜਿਹੜਾ ਨਾਮ ਜਪਦਾ ਹੈ ਕਰਕੇ ਜਿਹੜੇ ਉਸਨੂੰ ਕੀ ਕਹਿੰਦੇ ਨੇ ਰੇਰੇ ਦਰ ਗਿਆ ਹੈ ਠਾਕੋ ਪਾਓ ਮੈਂ ਆਦਰ ਸਭ। ਇੱਕ ਵਿਦਵਾਨ ਲਿਖਦਾ ਹੈ ਜਾਣ ਜਾਣ ਵਾਲਿਆਂ ਵਾ ਵਾਪ ਕਰਨਾ ਗੁਰਬਾਣੀ ਤੋਂ ਬਾਹਰ ਦੀ ਪ੍ਰਮਾਣ ਨੂੰ ਗੱਲ ਕਹਿ ਰਿਹਾ ਕਿਸੇ ਵਿਦਵਾਨ ਨੇ ਕਿਹਾ ਜਿਹੜੀਆਂ ਸੂਰਤਾਂ ਚੜ੍ਹਨ ਹਵਾਰੀਆਂ ਪੱਤੀਆਂ ਘੋੜਿਆਂ 'ਤੇ ਜਿਹੜੀਆਂ ਸੂਰਤਾਂ ਚੜ੍ਹਦੀਆਂ ਸੀ ਜੇ ਕੇਵਲ ਨਾਮ ਜਪੇਗਾ ਤਾਂ ਤੇਰੇ ਜੋਗਾ ਜੇ ਅੱਗੇ ਆ ਜਾਏਗਾ
Thank you.
ਜੋ ਬੋਲਦਾ ਹੈ ਸਾਹਿਤ ਸੰਗਤ ਇੰਨੀਆਂ ਇੰਨੀਆਂ ਗੁਰੂ ਕੇ ਸ਼ਬਦ ਰਾਹੀਂ ਸ਼ਰਧਾ ਦੇ ਸਭ ਪੇਟਾ ਕੀਤੇ ਨੇ ਸੰਸਾਰ ਤੋਂ ਉਚਾਰਨ ਕਰਦੇ ਹਾਂ। ਆਓ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰ ਦੇਣਾ। ਮਨ ਕਹਿੰਦੇ ਇੱਥੇ ਆਇਆ ਸਤਿਗੁਰ ਪੂਰੀ ਤਰ੍ਹਾਂ ਤੁਹਾਨੂੰ ਕਰ ਲਿਆ ਗੁਰੂ ਸਮਾਜਿਆ ਕਾਹਦਾ ਹੰਕਾਰ ਕਰ ਦਿੱਤਾ ਕਿ ਤੇਰਾ ਹੰਕਾਰ ਝੂਠ ਕਰ ਦਿੱਤਾ। ਇਹ ਗੁਰਬਾਣੀ ਨੂੰ ਹਿਰਦੇ ਚ ਵਸਾਈ ਪਿਆਰਿਓ ਕਹਿੰਦਾ ਜੀ ਸਾਨੂੰ ਵੀ ਕਿੰਤੂ ਬ੍ਰੰਥ ਦਾ ਸਾਹਮਣਾ ਕਰਨਾ ਪੈਂਦਾ ਜਦ ਤੇਰਾ ਨਾਮ ਜਪਣ ਦਾ ਟਾਈਮ ਹੁੰਦਾ ਹੈ ਗੁਰਮੁਖ ਪਿਆਰਿਆ ਉਸ ਕਹਿੰਦੇ ਥੋੜਾ ਜਿਹਾ ਸਮਾਂ ਕੱਢਣਾ ਬਾਕੀ ਸਮਾਂ ਘਾਤੇ ਕਾਪੀ ਕਰੀ ਜਾ ਸਾਨੂੰ ਤਾਂ ਕਿਆ ਚੀਜ਼ ਹੈ ਯਾਦ ਰਹਿੰਦੀਆਂ ਪਿਆਰਿਓ ਮਹਾਰਾਜ ਕਹਿੰਦੇ ਕਿਆ ਚੀਜ਼ਾਂ ਮੈਨੂੰ ਯਾਦ ਰਹੀਆਂ ਜਿਹੜੀਆਂ ਅਸਲ ਚੀਜ਼ ਭੁੱਲ ਗਈ ਖਾਣਾ ਪੀਣਾ ਹੱਸਣਾ ਸੌਣਾ ਇਸ ਕਰਕੇ ਆ ਗਿਆ ਚਾਰ ਚੀਜ਼ਾਂ ਯਾਦ ਰਹੀਆਂ ਖਾ ਹੰਕਾਰ ਹੋ ਗਿਆ ਉੱਚੀਆਂ ਜਾਤਾਂ ਦਾ ਹੰਕਾਰ ਹੋ ਗਿਆ ਪੈਸੇ ਦਾ ਮਹਾਰਾਜ ਕਹਿੰਦੇ ਕਾਹਦਾ ਹੰਕਾਰ ਕਰਨਾ ਪਿੱਛੇ ਨੂੰ ਨਿਗਾਹ ਮਾਰ ਕੇ ਦੇਖ ਜਿਹਦਾ ਸੋਚ ਨਹੀਂ ਆ ਅਸੀਂ ਇਹੀ ਕਹਿੰਦੇ ਕਿ ਘਰ ਨਾ ਆਓ ਗੁਰੂ ਪਿਆਰੇ ਜਿਹੜਾ ਕਹਿੰਦਾ ਜਿੰਨੇ ਤੇਰੇ ਔਗਣ ਹੈ ਜਿੰਨੇ ਤੇਰੇ ਵਿਸ਼ੇ ਵਿਕਾਰ ਹੈ ਸਾਰੀ ਪੰਡ ਬੰਨ ਕੇ ਮੇਰੇ ਕੋਲ ਲਿਆ ਮੇਰੀ ਝੋਲ ਚ ਪਾ ਦੇ ਮੇਰੇ ਕੋਲੋਂ ਸ਼ੁਭ ਗੁਣ ਲੈ ਸ਼ੁਭ ਕਰਮ ਲੈ ਜਿਹੜਾ ਐਸਾ ਦੇਖੋ ਪਿਓ ਆ ਜਿਹੜਾ ਪਿਓ ਆਪਣੇ ਨਾਮ ਜਪੇਗਾ ਜਾਂ ਬੁੱਢਾ ਹੋ ਜਾਏਗਾ ਨਹੀਂ ਜਾਏਗਾ ਗੁਣ ਗੋਪਾਲ ਨਾ ਜਪੇ ਰਸਨਾ ਕਿਹਨੇ ਰਸਨਾ ਗੁਣ ਦੇ ਗੁਣ ਨੀ ਗਾਉਂਦੀ ਗੋਪਾਲ ਦੇ ਗੁਣ ਨੀ ਗਾਉਂਦੀ ਕਿਹੜੇ ਦਿਨਾਂ ਚ ਗਾਏਗੀ ਇਹ ਕਹਿੰਦੇ ਉਸ ਔਰਤ ਨੂੰ ਜਿਹੜੀ ਔਰਤ ਆਪਣੇ ਪਤੀ ਨੇ ਦੁਰਕਾਰ ਦਿੱਤੀ ਹੋਵੇ ਛੱਡ ਦਿੱਤੀ ਪਰ ਕਹਿੰਦੇ ਇਹ ਜੀਵ ਆਤਮਾ ਪਰਮ ਪਿਤਾ ਪਰਮਾਤਮਾ ਦੀ ਪਤਨੀ ਹੈ ਇਸਤਰੀ ਹੈ ਜੇ ਨਾਮ ਨਹੀਂ ਜਪੇਗੀ ਇਹਦਾ ਪਤੀ ਰੂਪੀ ਪਰਮਾਤਮਾ ਇਹਨੂੰ ਗਾਲ ਬੁਲਾਏ ਕਿਤੇ ਇਹ ਨਾ ਹੋਵੇ ਦੋਹੇਲੀ ਔਰਤ ਵਾਂਗੂ ਇਹ ਜੀਵ ਆਤਮਾ ਵੀ ਭਟਕਦੀ ਹੋਈ ਇਸ ਕਰਕੇ ਇਹਨੂੰ ਸੁਹਾਗਣ ਵਾਲਾ ਆਵੋ ਭੈਣੇ ਗੱਲ ਮਿਲ ਹੈ ਪ੍ਰੀਤਮ ਕੀਆਂ ਦੇ ਅਸੀਸਾਂ ਆਓ ਭੈਣੋ ਗੱਲ ਮਿਲੋ ਅਸੀਸ ਕਿਹਤੋਂ ਲੈਣੀ ਹੈ ਪਰਮਾਤਮਾ ਦੀ ਸਾਰੇ ਜੀਵ ਆਤਮਾਵਾਂ ਜਿੰਨੇ ਮੁਰਖ ਰੂਪ ਵਿੱਚ ਭਾਵੇਂ ਇਸਤਰੀ ਰੂਪ ਵਿੱਚ ਅਸੀਂ ਸਾਰੇ ਹੀ ਉਸ ਪਰਮ ਪਿਤਾ ਪਰਮਾਤਮਾ ਦੀਆਂ ਜੀਵ ਆਤਮਾਵਾਂ ਇਸਤਰੀਆਂ ਹਨ ਆਪਣੇ ਪਤੀ ਦੇ ਮਿਲਾਪ ਵਾਸਤੇ ਆਪਣੇ ਗੁਰੂ ਦੇ ਅਕਾਲ ਪੁਰਖ ਦੇ ਮਿਲਾਪ ਵਾਸਤੇ ਸਾਨੂੰ ਹੁਕਮ ਕਰਨਾ ਚਾਹੀਦਾ ਹੈ ਇੱਕ ਸੁਹਾਗਣ ਔਰਤ ਆਪਣੇ ਪਤੀ ਦੇ ਮਿਲਾਪ ਵਾਸਤੇ ਜਿਸ ਤਰ੍ਹਾਂ ਸ਼ਿੰਗਾਰ ਲਾਉਂਦੀ ਹੈ ਇਸੇ ਤਰ੍ਹਾਂ ਸਾਨੂੰ ਵੀ ਨਾਮ ਦੇ ਬਾਣੀ ਦੇ ਸ਼ੁਭ ਗੁਣਾਂ ਦੇ ਸ਼ਿੰਗਾਰ ਸਰੀਰ ਨੂੰ ਲਾਉਣੇ ਚਾਹੀਦੇ ਹੈ ਇਹਨਾਂ ਸ਼ਿੰਗਾਰਾਂ ਦੇ ਨਾਲ ਸਾਨੂੰ ਸਾਡਾ ਪਤੀ ਪਰਮਾਤਮਾ ਚੰਗਾ ਲੱਗੇ ਉਹਨੂੰ ਅਸੀਂ ਚੰਗੇ ਲੱਗੀਏ ਇਸ ਕਰਕੇ ਉਹਦੇ ਦਰ ਤੇ ਪਰਵਾਨੇ ਜਾਂਦੇ ਹਾਂ ਵਿਦਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਰੋਹੇ ਕੀ ਤੇਰਾ ਕੋਈ ਨਾ ਕਹੇ ਮੀਰਾ Thank you.
ਸੇਵਾ ਦਾ ਆਰੰਭ
ਦੁੱਖ ਦੇ ਵਿੱਚ ਪਹੁੰਚ ਕੇ ਹਾਜ਼ਰੀ ਕਰਵਾਈ ਹੈ, ਦੁੱਖ ਹਟਾਇਆ ਹੈ।
ਕੋਟਾਂ ਕੋਟ ਸ਼ੁਕਰ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸੱਤ ਦਿਨ ਪਰਿਵਾਰ ਦੇ ਬਹਿ ਕੇ ਪਵਿੱਤਰ ਗੁਰਬਾਣੀ ਦਾ ਪ੍ਰਵਾਹ ਚਲਾ ਕੇ ਸੱਚੇ ਪਾਤਸ਼ਾਹ ਨੇ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ ਹੈ। ਸਾਰੀ ਸੰਗਤ ਦਾ ਧੰਨਵਾਦ ਹੈ। ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ ਹਨ ਜੋ ਸਾਰਿਆਂ ਨੂੰ ਸਮਾਂ ਦੇਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਗਰਮੀ ਦਾ ਸਮਾਂ ਹੈ। ਇਸ ਕਰਕੇ ਕੇਵਲ ਨਾਮ ਬੋਲ ਦਿੱਤੇ ਜਾਣਗੇ, ਧੰਨਵਾਦ ਕੀਤਾ ਜਾਵੇਗਾ ਉਹਨਾਂ ਸਾਰਿਆਂ ਦਾ। ਅਤੇ ਬਾਅਦ ਦੇ ਵਿੱਚ ਭਾਈ ਸਾਹਿਬ ਸਰਦਾਰ ਅਮਰਿੰਦਰ ਸਿੰਘ ਚੀਚਾ ਹੈ IPS DIG ਪਟਿਆਲਾ, ਉਹ ਧੰਨਵਾਦ ਕਰਨਗੇ ਸਾਰੀਆਂ ਸੰਗਤਾਂ ਦਾ ਜੋ ਸਾਰੀਆਂ ਮਹਾਨ ਹਸਤੀਆਂ ਪਹੁੰਚੀਆਂ ਹਨ। ਸਰਦਾਰ ਰਣਜੀਤ ਸਿੰਘ ਜੀ ਖੱਟੜਾ IPS DIG ਜੋਨ ਲੁਧਿਆਣਾ, ਸੁਖਬੀਰ ਸਿੰਘ ਜੀ ਖੱਟੜਾ ਵੱਲੋਂ ਸੁਨੇਹਾ ਆਇਆ, ਰਜਿੰਦਰ ਸਿੰਘ ਜੀ ਮੂੰਡਖੇੜਾ ਸਿਆਸੀ ਸਕੱਤਰ MLA ਸਮਾਣਾ, ਸਰਦਾਰ ਹਰਿੰਦਰਪਾਲ ਸਿੰਘ ਜੀ ਕੌੜਾ, ਸਰਦਾਰ ਰਣਧੀਰ ਸਿੰਘ ਜੀ ਰੱਖੜਾ, ਇਹਨਾਂ ਸਾਰਿਆਂ ਦਾ ਧੰਨਵਾਦ ਹੈ ਜੋ ਇਸ ਦੁਖਦਾਈ ਸਮੇਂ ਦੇ ਵਿੱਚ ਪਹੁੰਚੇ ਹੋ। ਬਾਕੀ ਸਰਦਾਰ ਗੁਰਵੀਰ ਸਿੰਘ ਜੀ ਜੱਸੋਵਾਲ, ਸਰਦਾਰ ਇਕਬਾਲ ਸਿੰਘ ਜੀ ਸਾਬਕਾ ਸਰਪੰਚ ਸੋਹਣਾ, ਕੁਲਵੰਤ ਸਿੰਘ ਜੀ ਸਰਪੰਚ ਰੌਂਗਲਾ, ਸਰਦਾਰ ਅਮਰੀਕ ਸਿੰਘ ਜੀ ਮੌਜੂਦਾ ਸਰਪੰਚ ਪਿੰਡ ਸਿਉਣਾ, ਕਰਨ ਸਿੰਘ ਜੀ ਬਠੋਈ, ਜਗਦੀਪ ਸ਼ਰਮਾ ਸੀਨੀਅਰ ਕਾਂਗਰਸ, ਡਾਕਟਰ ਦਲਜੀਤ ਸਿੰਘ ਜੀ ਗਿੱਲ, ਡਾਕਟਰ ਸੰਤੋਖ ਸਿੰਘ ਜੀ, ਡਾਕਟਰ ਅਮਿਤ ਬਰਾੜ, ਜਸਪਾਲ ਸਿੰਘ ਜੀ ਕਲਿਆਣ, ਹਰੀ ਸਿੰਘ ਮਹਿਮਦਪੁਰ, ਸਰਦਾਰ ਬਲਦੇਵ ਸਿੰਘ ਜੀ ਭੰਗੋ, ਮਹੰਤ ਰੌਂਗਲਾ ਪ੍ਰਸ਼ੇਮਪੁਰੀ ਜੀ, ਨਰਿੰਦਰ ਬਾਬਾ ਜੀ, ਵਿਜੇ ਕੁਮਾਰ ਸ਼ਰਮਾ ਸੀਨੀਅਰ ਕਾਂਗਰਸ ਆਗੂ, ਸੁਖਦੇਵ ਰਾਮ ਅਵਲੋਵਾਲ, ਰੁਪਿੰਦਰ ਟਿਵਾਣਾ ਜੀ ਸਾਬਕਾ MC, ਮੋਹਣੀ ਜੀ ਜੱਸੋਵਾਲ, ਕਾਕਾ ਜੀ ਬੈਂਟੋ, ਸਮੂਹ ਮਾਰਕੀਟ ਕਮੇਟੀ ਭਾਸਾ ਰੋਡ, ਅਤੇ ਅਨਿਲ ਕੁਮਾਰ ਆੜਕੀ ਜੀ ਨਵੀਂ ਅਨਾਜ ਮੰਡੀ ਪਟਿਆਲਾ ਤੋਂ, ਮਨਿੰਦਰ ਪਾਲ ਸਿੰਘ ਜੀ ਮਿੰਟਾ MC, ਔਰ ਡਾਕਟਰ ਮਨਿੰਦਰ ਸਿੰਘ ਜੀ ਜਹਿਰ, ਹੋਰ ਬਹੁਤ ਸਾਰੀਆਂ ਜੋ ਨੰਬਰਦਾਰ ਸਾਹਿਬਾਨ, ਪੰਜ ਸਰਪੰਚ ਸਾਹਿਬਾਨ, ਕਿਸਾਨ ਯੂਨੀਅਨ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਸਾਥੋਂ ਨਾਂ ਰਹਿ ਗਏ ਹੋਣਗੇ, ਸਾਰਿਆਂ ਤੋਂ ਟੀਮਾਂ ਦੇ ਜਾਚਕ ਹਾਂ। ਮੇਰੀ ਬੇਨਤੀ ਹੈ ਜੋ ਹੁਣ ਸਰਦਾਰ ਹਰਿੰਦਰ ਸਿੰਘ ਜੀ ਚਹਿਲ IPS DIG ਪਟਿਆਲਾ, ਉਹ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਗੇ ਪਰਿਵਾਰ ਵੱਲੋਂ। ਉਹ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਹੈ ਕਿ ਜੋ ਦੇਗਾਂ ਵਰਤਣਗੀਆਂ ਉਪਰੰਤ ਜਾਣਾ ਹੈ ਸਾਰਿਆਂ ਨੇ। ਦੁਨੀਆਂ ਦੇ ਵਿੱਚ ਗੁਰਬਾਣੀ ਦੇ ਵਿਭਾਗ ਦੇ ਦੋ ਧਿਆਨ ਦੱਸੇ ਗਏ ਹਨ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ, ਇੱਕ ਮੌਤ ਨਾਮ ਦਾ, ਦੂਜਾ ਦੇ ਇਸ ਮੌਕੇ ਧਿਆਨ ਭਾਈ ਲਾਲ ਸਿੰਘ ਦੀ ਹਲੇ ਤੋਂ ਇੰਨੀ ਉਮਰ ਨਹੀਂ ਸੀ, ਉਹ ਸਾਰਿਆਂ ਨੂੰ ਪਤਾ ਹੈ। ਪਰ ਫਿਰ ਵੀ ਜੋ ਗੁਰੂ ਦਾ ਹੁਕਮ ਹੈ, ਪਰਮਾਤਮਾ ਦਾ ਪਾਣ ਹੈ, ਉਹ ਵਰਤ ਕੇ ਰਹਿੰਦਾ। ਲਾਲ ਸਿੰਘ ਨਾਲ ਜਦੋਂ ਮੈਂ ਇੱਥੇ ਦੱਸਿਆ ਕਿ ਤ੍ਰੀਹ ਦਿਨ ਦੇ ਅੰਤਰ ਦੇ ਵਿੱਚ ਪਾਣੀ ਸਰਵ ਦੇ ਵਿੱਚ ਦਿਨ ਗਾਇਆ ਸਿੱਖਾਂ ਦਾ, ਉਸ ਵੇਲੇ ਤੋਂ ਮੇਰਾ ਪਿਆਰ ਪਿਆਰ ਹੋਇਆ। ਇਹ ਤਿੰਨ ਚਾਰ ਦੋਸਤ ਮਿੱਤਰ ਹੁੰਦੇ ਸੀ, ਤਕਰੀਬਨ ਹਫ਼ਤੇ ਤੋਂ ਕਦਾ ਦਿਨ ਮੈਨੂੰ ਜ਼ਰੂਰ ਮਿਲ ਆਉਂਦੇ ਜਾਂ ਮੈਂ ਇਹਨਾਂ ਕੋਲ ਕਹਿੰਦਾ ਹੁੰਦਾ। ਮੈਨੂੰ ਵੀ ਯਾਦ ਕਿ ਕਦੇ ਕੋਈ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਖੁੱਟੀ ਸਿੱਧੀ ਕਦੇ ਵਿਸ਼ਵਾਸ ਕੀਤਾ, ਹਮੇਸ਼ਾ ਰਾਜੀਨਾਮਾ ਦੇ ਵਿੱਚ ਫੈਸਲਿਆਂ ਦੇ ਵਿੱਚ ਚੰਗੀ ਤੌਰ 'ਤੇ ਆਉਂਦੇ। ਉਸ ਤੋਂ ਬਾਅਦ ਇਹਨਾਂ ਦੇ ਦੋ ਬੱਚੇ ਬੇਟੀ ਹੋਈ,
ਜਿਨ੍ਹਾਂ ਨੂੰ ਬਹੁਤ ਹੀ ਅੱਛੇ ਸੰਸਕਾਰ ਦਿੱਤੇ। ਸੰਸਕਾਰ ਕਿਵੇਂ ਨੇ? ਸਾਨੂੰ ਰੋਜ਼ ਦਿੱਤੇ ਆ ਜ਼ਿੰਦਗੀ ਜਿਵੇਂ ਅਸੀਂ ਵਿਚਰਦੇ ਹਾਂ, ਜਿਹੜੇ ਦੋਸਤਾਂ ਦਾ ਵਿਚਰਦੇ ਹਾਂ, ਜਿਹੜੇ ਦੁਸ਼ਮਣਾਂ ਦਾ ਵਿਚਰਦੇ ਹਾਂ, ਜਿਹੜੇ ਆਪ ਜਾਣ ਜੀਵਨ ਦੇ ਵਿੱਚ ਅਸੀਂ ਆਪ ਜਾਂਦੇ ਕਿਸੇ ਨਾਲ ਵਿਚਰਦੇ ਹਾਂ, ਉਹ ਸੰਸਕਾਰਾਂ ਦੀ ਝਲਕ ਪੈਂਦੀ ਹੈ ਬੰਦੇ ਦੇ ਵਿੱਚ। ਮੈਂ ਇਹਨਾਂ ਦੇ ਬੇਟੇ ਨੂੰ ਜ਼ਿਆਦਾ ਨਹੀਂ ਸੀ ਮਿਲਿਆ, ਕਿਤੇ ਕਿਤੇ ਬਾਬੇ ਅਸੀਂ ਬੈਠੇ ਸੀ, ਉਸਨੇ ਕਹਿੰਦੀ ਹੈ ਗੱਲ ਕਿਸੇ ਮਰਦ ਨੂੰ ਅੱਗੇ ਹੋ ਕੇ ਕੱਢੇਰੀ ਵਾਲਾ ਕੰਮ ਸੀ, ਰਿਸਕ ਵਾਲਾ ਕੰਮ ਸੀ, ਫਸਲ ਵਾਲਾ ਕੰਮ ਸੀ। ਉੱਥੇ ਬਾਬੇ ਕਹਿੰਦਾ, ਬਾਬੇ ਜੀ ਤੁਸੀਂ ਕਿਉਂ ਤੇ ਮਾਰ ਦੇ ਰੋਜ਼ ਪਾਇਆ? ਮੈਂ ਬੈਠਾ, ਮੈਂ ਜਿਹੜੇ ਬੈਠਾ ਅਤੇ ਮੈਂ ਉਹਦਾ ਪੁੱਛਿਆ ਕਿ ਮੁੰਡਾ ਹੈ ਕੌਣ? ਕਹਿੰਦੇ ਲਾਲ ਸਾਹਿਬ। ਕਹਿੰਦਾ ਬਾਬੇ ਤੁਸੀਂ ਤੁਹਾਨੂੰ ਮੈਂ ਤਾਂ ਮਿਲਿਆ ਅਤੇ ਭੁੱਲ ਜਾਂਦੇ ਹੋ, ਪਰ ਜੋ ਪਰਿਵਾਰ ਦੇ ਵਿੱਚ ਤੁਹਾਡੇ ਬਾਰੇ ਗੱਲਾਂ ਬਾਪੂ ਜੀ ਨੇ ਸਾਨੂੰ ਦੱਸੀਆਂ ਲਾਲ ਸਿੰਘ ਬਾਰੇ, ਉਹ ਤੁਹਾਨੂੰ ਸ਼ਾਇਦ ਨਹੀਂ ਪਤਾ। ਤੁਸੀਂ ਥਾਣੇਦਾਰ ਤੋਂ ਹੋ ਕੇ ਡੀ ਐਸ ਪੀ ਤੱਕ ਪੈਰ ਹੋਏ, ਸਾਡੇ ਤਾਂ ਨਿੱਕੇ ਨਿੱਕੇ ਕੰਮ, ਵੱਡੇ ਵੱਡੇ ਕੰਮ ਤੁਹਾਡੇ ਨੌਜਵਾਨ ਵਾਲੇ ਬਣੇ ਰਹੇ ਸੀ, ਅਤੇ ਜੋ ਪਿਆਰ ਤੁਸੀਂ ਮੇਰੇ ਬਾਪੂ ਦਿੱਤਾ ਉਹਦਾ ਦੇਣਾ ਤਾਂ ਨਹੀਂ ਪਤਾ ਜਾ ਸਕਦਾ। ਪਰ ਗੱਲ ਕੁਦਰਤੀ ਤੁਸੀਂ ਗੱਲ ਕੀਤੀ, ਮੈਂ ਬਾਈ ਚਾਂਸ ਇੱਥੇ ਬੈਠਾ ਅਤੇ ਮੈਨੂੰ ਇਹ ਮੌਕਾ ਮਿਲਿਆ ਅਤੇ ਮੇਰੀ ਇਹ ਡਿਊਟੀ ਪਾਓ। ਉਹਨੇ ਬਾਪੂ ਦੀ ਉਹ ਵੀ ਉਹਨੇ ਡਿਊਟੀ ਪਾਈ। ਇਹ ਸੰਸਕਾਰਾਂ ਦੀ ਗੱਲ ਹੁੰਦੀ ਹੈ, ਮਿੱਤਰਤਾ ਦੀ ਗੱਲ ਕਰ ਰਹੀ ਹੈ। ਅੱਜ ਕੱਲ੍ਹ ਬਹੁਤ ਲੋਕ ਚੰਗੇ ਵੀ ਹੈ, ਦੁਨੀਆ ਚੰਗੇ ਵੀ ਜ਼ਿਆਦੇ ਆ ਜਿਹੜੇ ਹਿਸਾਬ ਦੇ ਨਾਲ, ਪਰ ਮਾੜੇ ਘੱਟ ਆ, ਉਹ ਚਮਕ ਜਾਂਦੇ ਆ। ਮਾੜੇ ਲੋਕਾਂ ਦੀ ਬਾਜ਼ ਬਰਬਾਦ ਹੁੰਦੀ ਹੈ। ਅੱਜ ਕੱਲ੍ਹ ਡੇਰੀ ਦਿਨਾਂ 'ਚ ਚੱਲ ਪੈਂਦਾ ਕੰਮ ਸਿਸਟਮ। ਇਹ ਲਾਲ ਸਿੰਘ ਜਿੱਥੇ ਇਲਾਕੇ ਦੇ ਵਿੱਚ ਮੁੰਡਿਆਂ ਤੋਂ ਰਹਿੰਦਿਆ ਸੀ, ਉੱਥੇ ਚੰਗੇ ਸੰਬੰਧ ਦੌੜਾ ਪਰਿਵਾਰ ਨਾਲ ਵੀ, ਪਰਿਵਾਰ ਨਾਲ ਵੀ, ਮੰਤਰੀ ਰੱਖੇ ਹੋਏ ਬੈਠੇ ਸਾਰੀ ਟੀਮ ਪਟਿਆਲੇ ਦੀ ਹੈ। ਮੈਂ ਆਪਣੇ ਡੀ ਆਈ ਸਾਹਿਬ ਵਿਕਾਸ ਸਾਹਿਬ ਉਹ ਵੀ ਪਰਿਵਾਰ ਨਾਲ ਸਾਂਝਾ ਕਰਕੇ ਦਿੰਦੇ ਇੰਨੇ ਸੰਬੰਧ ਬਣਾਉਣੇ, ਰਿਲੇਸ਼ਨ ਬਣਾਉਣੇ ਅਫਸਰ ਨਾਲ ਵੀ, ਪੋਲੀਟੀਸ਼ੀਅਨ ਨਾਲ ਵੀ, ਸੌਖਾ ਕੰਮ ਨਹੀਂ ਹੁੰਦਾ, ਇਮਾਨਦਾਰੀ ਨਾਲ ਪਰਿਵਾਰ ਨੂੰ ਸੱਚੀ ਗੱਲ ਬਹੁਤ ਵੱਡਾ ਘਾਟਾ ਪਿਆ ਸਾਨੂੰ ਵੀ, ਦੋਸਤਾਂ ਮਿੱਤਰਾਂ ਨੂੰ, ਤੁਹਾਨੂੰ ਵੀ ਸਾਰਾ ਘਾਟਾ। ਪਰ ਇੱਕ ਗੱਲ ਸਲੀ ਹੋ ਜਾਂਦੀ ਹੈ ਕਿ ਲਾਲ ਸਿੰਘ ਹੋਏ ਆਪਣੇ ਪਿੱਛੇ ਸੋਹਣੀ ਫੁਲਵਾੜੀ ਛੱਡ ਕੇ ਗਏ ਆਪਣੇ ਬੱਚਿਆਂ ਦੇ। ਮੈਂ ਜ਼ਿਆਦਾ ਕੁਛ ਨਾ ਹੁੰਦਾ, ਮੈਂ ਲਾਲ ਸਿੰਘ ਹੋਰਾਂ ਦੇ ਪੁੱਤਰ ਆਪਣੀ ਸਾਡੀ ਪੈਣਾ ਦਾ ਇੱਕ ਬਹੁਤ ਵੱਡਾ ਪਹਾੜ ਜਿਹੜਾ ਪੁੱਤਰ ਦਾ ਉਸੇ ਵਾਸ ਸਾਰਾ ਉਹਨਾਂ ਦਿਲਾ ਜਾ ਸੰਦੀਪ ਸੰਦੀਪ ਸਿੰਘ ਉਹਨਾਂ ਦੇ ਪ੍ਰਤੀਕਾ ਪੁੱਤਰ ਬਾਬੇ ਬਗੜੇ ਉਹ ਕਮਲਜੀਤ ਕੌਰ, ਪੁੱਤਰੀ ਰਜਿੰਦਰ ਕੌਰ, ਦਵਾਈ ਅਦਰ ਰਾਜਾ, ਭੈਣਾਂ ਦੇ ਭੈਣ ਕੌਰ ਭੋਈਆ ਦਵਾਰ ਗੁਰਦਾਰ ਸਿੰਘ, ਭੈਣ ਕਰਿਆਰ ਕੌਰ ਭੋਈਆ ਦਵਾਰ ਸਿੰਘ। ਮੈਨੂੰ ਇਸ ਪਰਿਵਾਰ ਨੇ ਮਾਣ ਦਿੱਤਾ, ਆਪਣੇ ਪਰਿਵਾਰ ਦਾ ਮੈਂਬਰ ਸਮਝਿਆ, ਮੈਂ ਮੈਂਬਰ ਸਮਝਦਾ ਵੀ ਹਾਂ ਕਿ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਕਰਾਂ, ਇਹਨਾਂ ਸਾਰਿਆਂ ਵੱਲੋਂ, ਸਾਡੇ ਪਰਿਵਾਰ ਵੱਲੋਂ, ਉਹਨਾਂ ਹਰ ਇੱਕ ਦਾ ਚੰਗਾ ਹੋਇਆ ਕਰਾਂ। ਸਾਡੇ ਸਿਰਮਤ ਦੇ ਜੋ ਇਸ ਬੱਚੇ ਦੇ ਬਾਬੇ ਨੇ ਬਾਹਰਲੇ ਦੇਸ਼ ਜਾ ਕੇ ਆਪਣਾ ਕਾਰੋਬਾਰ ਸੈੱਟ ਕੀਤਾ, ਅਤੇ ਇਹ ਕਲਾਸ ਇਹ ਸਾਡੇ ਲਈ ਇਲਾਕੇ ਦੇ ਵਿੱਚ ਚਾਹਣ ਵਾਲਾ, ਤਾਂ ਕਿ ਇਹਨਾਂ ਲੋਕਾਂ ਨੂੰ ਦੇਖ ਕੇ, ਅੱਛੇ ਬੱਚਿਆਂ ਨੂੰ ਦੇਖ ਕੇ, ਸਾਡੇ ਹੋਰ ਬੱਚਿਆਂ ਨੂੰ ਵੀ ਅੱਛੀ ਸਿੱਖਿਆ ਮਿਲੇ, ਅੱਛੇ ਸੰਸਕਾਰ ਸਾਡੇ ਬੱਚਿਆਂ ਦੇ ਵਿੱਚ ਆਉਣ। ਅੱਜ ਪੰਜਾਬ ਦੇ ਵਿੱਚ ਆਪਾਂ ਸਾਰੇ ਬੈਠੇ ਹਾਂ, ਬੇਰੁਜ਼ਗਾਰੀ ਇੰਨੀ ਜ਼ਿਆਦਾ ਹੋ ਰਹੀ ਹੈ, ਕਿੱਡਾ ਕਿੱਡਾ ਜਮਾਤਾਂ ਦਾ ਸਾਡੇ ਬੱਚਿਆਂ ਨੇ ਪੜ੍ਹਿਆ ਹੋਇਆ, ਨੌਕਰੀ ਕਿਤੇ ਬੱਚਿਆਂ ਨਹੀਂ ਲੱਗਦੀ। ਮੁੰਡਾ ਤਾਂ ਚਲੋ ਪਿੰਡ ਆਲੇ ਦੁਆਲੇ ਦੇ ਪਿੰਡ ਪਟਿਆਲੇ ਦੇ ਵਿੱਚ ਆ ਗਏ, ਜ਼ਮੀਨਾਂ ਮਹਿੰਗੀਆਂ ਹੁੰਦੀਆਂ, ਵੇਚ ਕੇ ਹੀ ਖੇਤੀ ਦੇ ਵਿੱਚ
ਪੰਜਾਬ ਦੇ ਵਿੱਚ ਕਿਸਾਨੀ ਦਾ ਬਹੁਤ ਭੈੜਾ ਕੰਮ ਕਿਉਂਕਿ ਅਸੀਂ ਐਵੇਂ ਨਹੀਂ ਹੋਏ ਕਦੇ ਬਾੜ ਮਾੜੇ ਬੀਜ ਆ ਗਏ ਕਦੇ ਝੱਕੜ ਆ ਗਿਆ ਢੇਰੀ ਆ ਗਈ ਖੜਾ ਆ ਗਿਆ ਪਾਣੀ ਦਾ ਮਿਲਿਆ ਬਾਕੀ ਅਸੀਂ ਲੋਕਾਂ ਦੇ ਸੱਚੀ ਗੱਲ ਹੈ ਕੁਝ ਆਪਣੇ ਆਪ ਹੀ ਆਪੇ ਫਸ ਲਈ ਤੈਨੂੰ ਬਹੁਤ ਚੰਗਾ ਲੱਗਦਾ ਜੀ ਤਾਂ ਦੇਖੋ ਹਰ ਇੱਕ ਦਾ ਗੱਲ ਹੈ ਆਪਣੇ ਬੇਟੀ ਦਾ ਆਪਣੇ ਬੇਟੇ ਦਾ ਚੰਗੀ ਤਰ੍ਹਾਂ ਵਿਆਹ ਕਰਿਆ ਅਤੇ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ ਕਾਲਜਾਂ ਨੂੰ ਪੜ੍ਹਾ ਦਿੱਤਾ ਪਰ ਆਪਣੀ ਚਾਦਰ ਦੇਖ ਕੇ ਸਾਨੂੰ ਪੈਰ ਪਸਾਉਣੇ ਚਾਹੀਦੇ ਸਾਡੇ ਨਾਲ ਫੋਨ ਲਾਈ ਗਏ ਜਿੱਥੇ ਘਰੋਂ ਵੀ ਚੰਗਾ ਸੀ ਬੱਚੇ ਨੇ ਸਵਾਦ ਲਾਏ ਆਪਣੇ ਬੱਚਿਆਂ ਨੂੰ ਅੱਛਾ ਲੱਗਾ ਲੈ ਚਲਾਇਆ ਉਹਨੇ ਗੱਲ ਤਾਂ ਕੀਤੀ ਆ ਪੰਜਾਬ ਦੇ ਦਰਦ ਦੀ ਆਪਾਂ ਸਾਰੇ ਕਰਦੇ ਹਾਂ ਮੇਰੇ ਪਿਤਾ ਇਹਦਾ ਹੱਲ ਇੱਕੋ ਹੀ ਹੋ ਸਕਦਾ ਕਿਉਂਕਿ ਮੁੱਦਾ ਕਦੇ ਮੌਕਾ ਮਿਲਦਾ ਨਹੀਂ ਜਦੋਂ ਇਹੋ ਜਿਹੇ ਤੁਰੰਤ ਸਾਡੇ ਸਿਸਟਮ ਰੰਗਰੇ ਸਿਸਟਮ ਹੋ ਜਾਂਦੇ ਆ ਉਹਨੇ ਕਦੇ ਇਕੱਠੇ ਹੁੰਦੇ ਆ ਵਿਆਹ ਸਾਥੀਆਂ ਦੇ ਢੋਲ ਢਮੱਕੇ ਹੁੰਦੇ ਗੱਲ ਕਰਨ ਦਾ ਮੌਕਾ ਨਹੀਂ ਜਿਹੜੇ ਸਿਆਣੇ ਲੋਕ ਦਾ ਵਿਵਹਾਰ ਹੁੰਦਾ ਉਹਦਾ ਇੱਕੋ ਹੀ ਹੱਲ ਸਮਝਦੇ ਆ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਵਿੱਦਿਆ ਦੇਈਏ ਅੱਛੇ ਸੰਸਕਾਰ ਦੇਈਏ ਸਾਰੇ ਸਾਡਾ ਪੰਜਾਬ ਹੈ ਸਾਡਾ ਦੇਸ਼ ਦਾ ਨਸਲ ਹੈ ਸਾਰੇ ਸਾਡੇ ਜਿਹੜੀ ਆਉਣ ਵਾਲੀ ਨਸਲ ਹੈ ਇੱਕ ਚੰਗੀ ਦੁਨੀਆ ਦੇ ਵਿੱਚ ਚੰਗੇ ਸਮਾਜ ਦੇ ਵਿੱਚ ਰਹਿ ਸਕਦਾ
ਉਹ ਵੀ ਆਪਾਂ ਨੂੰ ਹੋਵੇ।